गाइस वेलकम टू माय न्यू ब्लॉग। किवें हो सारे जाने, मैं उम्मीद करता तुसीं बहुत वधिया होंगे। तो सो असीं अज एक न्यू ब्लॉग लैके आ रहे हैं। तो असीं चले आ जलंधर, तो जलंधर जाके तुहानूं दस्सांगे की करन चले आ, की करन मतलब गए, सारा तुहानूं उत्थे जाके दस्सांगे। तुसीं वीडियो च बने रहियो, पूरी एंड तक वीडियो देखिया करो, तां तुहानूं पता लगना अज दी वीडियो बहुत इंट्रस्टिंग होने वाली आ। तो तुसीं एंड तक वीडियो दे बने रहियो, जरूर देखियो। तो उत्थे जलंधर तुहानूं पहुँच के हुण दस्स दे की करन चले आ। चलो गाइस चलते हैं जलंधर। गाइस असी पहुँच चुके से जलंधर, फिर असी समान समून खरीद रहे थे तो थक बो चुके से, इसलिए असी कुछ दिखाया नहीं तुहानूं। तो हुण तुहानूं दस दिए की करन असी आए थे। ये साढ़े सर आ, ठीक है, टीचर आ सर। तो असी इन्हां दा स्टूडियो सैटअप करन आए थे। यूट्यूब पर सर वीडियो बनाते हैं, देखो समान लैके आए आ, स्टूडियो इन्हां दा सैटअप करना, मतलब इन्होंने वीडियो बनाया करनी यूट्यूब लिए, वीडियो बनाते। मैं डिस्क्रिप्शन च लिंक भी दे दूंगा सर दा यूट्यूब। तो तुहानूं बाकी हुण सारा सैटअप करदे दिखाते, तो अनबॉक्सिंग भी कली कली चीज़ करके दिखाते। चलो फिर कर दिए असी ओक्टा लाइट परचेज की, तो अज भी असी अनबॉक्सिंग करांगे। देख लो आ डिजीटेक दी ओक्टा लाइट, तो ये पूरी अनबॉक्सिंग करके दिखाते, तो तुहानूं प्राइज भी दसांगे की प्राइज सानूं मिली आ। तो अनबॉक्सिंग पहले करके तुहानूं दिखाते लाइट, सानू की ये समान मिलता। देखो पहले तो एक सानू लीड मिल जाती है, जिन्हें मतलब असी चलानी लाइट, जो थले एक रिमोट आ कंट्रोल करने ली मतलब लाइट में। तो बाकी इधर यूजर मैन्यूअल आ जाता है, यूजर मैन्यूअल 150 वाट की लाइट है, तुम देख सकते हो 150 वाट की लाइट है। तो बाकी हम तुम लाइट ही पूरी कट के दिखाते हैं। बस देखो जी साड़ी ये लाइट आ गई ओक्टा लाइट, देखो ये साड़ी लाइट आ ओक्टा। तुहानूं मतलब बहुत वधिया वा, बहुत वधिया चीज़ आ, तुसीं देख सकते हो 150 वाट दी आ नाले, वो मतलब तुहानूं एक बार जगा के भी दिखा दिंदे आ। एक मिनट तुहानूं जगा के दिखाने हूँ मतलब किदां जगदी आ बहुत ना। हाँ देखो तो ये मतलब इत्थे लग जाना, हुण तुहानूं चला के दिखाते एक बार बटन ऑन करके। इधरों चल चुकी आ, हाँ देखो इत्थे आ रहा ऑफ। तुहानूं रिमोट ना चला के दिखाते एक बार, रिमोट आ ऑन कीती चल पई 100% लाइट। देखो तो किन्नी लाइट आ, हुण हौली हौली घट कर दे, देखो 10% लाइट। तो तुसीं आप देखो 100% किन्नी लाइट आ, है ना। तो बहुत वधिया चीज़ आ, ऑफ कर दिंदे इहनूं, बहुत वधिया चीज़ आ डिजीटेक दी आ। तो मैं तुहानूं कहूँगा वैसे ये परचेज़ करन, जिन्हें परचेज़ करनी ना देख के परचेज़ करन, ये नहीं कि किसी ने 9000 दी तुहानूं मार्केट दसी तो सही आ परचेज उस वेले कर लो, है ना। तो हुण सानूं भी इदां होया सी ना, मार्केट से असीं गए सीगे, तो एक दुकान ते 9800 दी सीगी, एक दुकान ते सीगी ए वाली लाइट सीगी सानूं 8500 दी, इदां दस रहे सीगे। मतलब सारी दुकानां हुण सानूं ये जगह मिली लाइट 7500 दी, 7500 दी ओनली, ठीक है, ओनली 7500 दी मिली। तो बहुत वधिया चीज़ है, मैं यही नहीं कह रहा कि इदी तुसीं मतलब लाइट लैन जाते हैं ना, जिदा मतलब कितने भी जाने तुसीं कितों भी लैने अपने मतलब शॉप तो, है ना, इलैक्ट्रिकल ही मतलब पहले देख लो, जो कैमरे की शॉप तो ज़्यादातर ही मिलती है, है ना, कैमरे की जितों कैमरे वगैरह होंगे उन्होंने तो ही मिलती, पर देख लो तुहानूं जानदे जिहड़े उन्होंने तो ही जाओ, जिहड़े तुहानूं जानदे तो वधिया रेट तुहानूं मिलेगा, है ना। तो बेस्ट आ डिजीटेक दी, मैं कहिंदा बेस्ट डिजीटेक दी लो। तो बाकी तुसीं रेट देख चुके हो, सानूं 7500 दी पूरी पई है। तो एक रिमोट मिलिया वा, ये रिमोट मिलिया, तो एक यूजर मैन्यूअल आ इहदे नाल, तुसीं जिहनूं किसे नहीं नहीं नॉलेज है ना, तो यूजर मैन्यूअल तुसीं पढ़ सकदे आ। तो बाकी जे तो तुसीं लैनी शॉप वाले तो तुहानूं चला चलो के दस ही दिंदे हुंदे किद्दां चलदी आ। सो गाइस तुसीं देख सकदे हो ये समान इहदे नाल मिलिया, ओक्टा लाइट रिमोट तो यूजर मैन्यूअल एक लीड जिन्हें चलती है। ये गल लीड ये बहुत वीड्डी है,
ਇਹ ਫਾਇਦਾ ਸਾਨੂੰ ਹੋ ਜਾਂਦਾ। ਲੀਡ ਚਲੋ ਵੱਡੀ ਹੈ ਨਾ, ਮਤਲਬ ਦੂਰ ਲਗਾ ਸਕਦੇ ਅਸੀਂ, ਤੁਹਾਨੂੰ ਸਟੈਂਡ 'ਤੇ ਲਾ ਕੇ ਵੀ ਦੱਸਾਂਗੇ ਬਾਅਦ 'ਚ, ਤੁਸੀਂ ਦੇਖ ਲਓ ਲਾਈਟ ਉੱਦਾਂ ਵਧੀਆ ਵਾ, ਦੇਖ ਸਕਦੇ ਹੋ ਤੁਸੀਂ। ਗਾਇਸ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖੀ ਹੋਣੀ ਲਾਈਟ ਸਾਰੀ, ਤੁਹਾਨੂੰ ਮਤਲਬ ਸਾਰਾ ਦਿਖਾ ਦਿੱਤਾ ਲਾਈਟ ਦੇ ਬਾਰੇ, ਦੱਸਤਾ ਕਿੰਨੇ ਦੀ ਆਈ, 7500 ਦੀ ਸਾਨੂੰ ਪਈ ਸੀਗੀ, ਸਾਰਾ ਕੁਛ ਦੱਸਤਾ। ਰਿਮੋਟ ਵੀ ਨਾਲ ਆ ਸਾਡੇ, ਰਿਮੋਟ ਕੰਟਰੋਲ, ਰਿਮੋਟ ਨਾਲ ਅਸੀਂ ਕੰਟਰੋਲ ਕਰ ਸਕਦੇ ਲਾਈਟ ਨੂੰ, ਤਾਂ ਮਤਲਬ ਬਹੁਤ ਵਧੀਆ ਲਾਈਟ ਆ। ਤੁਹਾਨੂੰ ਇੱਕ ਵਾਰ ਕਹਾਂ ਤਾਂ ਜਿਹਨੇ ਵੀ ਮਤਲਬ ਆਪਣਾ ਸਟੂਡੀਓ ਕਰੇ ਵੀ ਸੈਟਅਪ ਲਗਾਉਣਾ, ਜਿੱਦਾਂ ਅਸੀਂ ਘਰੇ ਸੈਟਅਪ ਲਗਾਉਣ ਲਈ ਆ ਲਾਈਟ, ਤਾਂ ਬੈਸਟ ਹੋਊਗੀ ਤੁਹਾਨੂੰ ਲਾਈਟ ਇਹ ਵਾਲੀ, ਤਾਂ ਛੋਟੀਆਂ ਮੋਟੀਆਂ ਲਾਈਟਾਂ ਨਾਲੋਂ ਇਹ ਸਭ ਤੋਂ ਬੈਸਟ ਆ ਤੁਹਾਨੂੰ ਲਾਈਟ। ਤਾਂ ਬਾਕੀ ਤੁਸੀਂ ਜਿਨ੍ਹਾਂ ਨੇ ਵੀ ਇੱਥੇ ਤੱਕ ਵੀਡੀਓ ਦੇਖੀ ਆ, ਸਾਰੇ ਜਣੇ ਇੱਦੀ ਪਿਆਰ ਦਿੰਦੇ ਰਹਿਣਾ, ਤਾਂ ਲਾਸਟ ਤੱਕ ਵੀ ਭਾਈ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਇਹ ਦੋ ਸਿੰਪੈਕਸ ਦੇ ਸਟੈਂਡ ਪਰਚੇਸ ਕੀਤੇ ਸੀਗੇ, ਤਾਂ ਇੱਕ ਸਟੈਂਡ 'ਤੇ ਇਹ ਓਕਟਾ 'ਤੇ ਆਪਣੇ ਲਗਾ ਤਾ। ਤਾਂ ਤੁਸੀਂ ਪਹਿਲੇ ਉਹ ਡਿਜੀਟੈਕ ਦੀ ਲਾਈਟ ਵੀ ਸਾਡੀ ਦੇਖੀ ਹੋਣੀ, ਓਕਟਾ ਓਕਟਾ ਲਾਈਟ ਦੇਖੀ ਹੋਣੀ, ਤਾਂ ਲਗਾਈ ਦੀ ਆ ਸਟੈਂਡ ਦੇ ਉੱਤੇ ਆਪਣੇ। ਤਾਂ ਦੂਜਾ ਸਟੈਂਡ ਵੀ ਤੁਹਾਨੂੰ ਇੱਕ ਵਾਰ ਅਨਬੋਕਸ ਕਰਕੇ ਦਿਖਾ ਦਿੰਦੇ ਆ, ਦੋ ਸਟੈਂਡ ਅਸੀਂ ਲਏ ਸੀਗੇ, ਦੂਜਾ ਵੀ ਇੱਕ ਵਾਰ ਓਪਨ ਕਰ ਲੈਂਦੇ। ਸਟੈਂਡ ਵੀ ਵਧੀਆ ਕੁਆਲਿਟੀ ਦੇ ਆ, ਤੁਸੀਂ ਦੇਖ ਸਕਦੇ ਹੋ ਸਟੈਂਡ ਬਹੁਤ ਵਧੀਆ ਕੁਆਲਿਟੀ ਦੇ ਆ। ਸਟੈਂਡ ਹੈਗਾ ਵੀ 9 ਫੁੱਟ ਦਾ ਸਟੈਂਡ ਆ, ਬਹੁਤ ਲੰਬਾ ਸਟੈਂਡ ਆ, ਮਤਲਬ ਬਹੁਤ ਬੈਸਟ ਚੀਜ਼ ਆ। ਤੁਸੀਂ ਉਹ ਦੇਖ ਸਕਦੇ ਹੋ ਲਾਈਟ ਵੀ ਕਿੰਨੀ ਵਧੀਆ ਵਾ, ਹੈ ਨਾ। ਤਾਂ ਬਾਕੀ ਸਾਨੂੰ ਸਟੈਂਡ ਪਏ ਸੀਗੇ, ਇੱਕ ਸਟੈਂਡ ਸਾਨੂੰ 500 ਰੁਪਏ ਦਾ ਇੱਕ ਸਟੈਂਡ ਪਿਆ ਹੈ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਇਹਦਾ ਬੋਕਸ ਵੀ, ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਇਹ ਬੋਕਸ 9 ਫੁੱਟ ਦਾ ਸਟੈਂਡ ਹੈ, ਦੇਖੋ ਇਹ ਬੋਕਸ ਆ, 9 ਫੁੱਟ ਦਾ ਸਟੈਂਡ ਆ ਸਿੰਪੈਕਸ ਦਾ, ਦੇਖੋ ਸਿੰਪੈਕਸ। ਤਾਂ ਵਧੀਆ ਕੰਪਨੀ ਆ, ਸਾਨੂੰ ਵਧੀਆ ਪੈ ਗਏ। ਤਾਂ ਓਕਟਾ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤਰੀਕੇ ਨਾਲ ਲੱਗੀ, ਕਿੰਨੀ ਵਧੀਆ ਲਾਈਟਿੰਗ ਆ ਰਹੀ ਆ, ਦੇਖ ਸਕਦੇ ਹੋ ਲਾਈਟਿੰਗ ਕਿੰਨੀ ਵਧੀਆ ਆ ਰਹੀ ਆ। ਬਾਕੀ ਅਸੀਂ ਲਾਈਟਿੰਗ ਕੱਟ ਕੀਤੀ ਦੀ ਆ ਜ਼ਿਆਦਾ ਕਰਨ ਵਾਲੀ ਆ, ਜ਼ਿਆਦਾ ਕਰਕੇ ਵੀ ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ, ਬਹੁਤ ਵਧੀਆ ਸਿਸਟਮ। ਤੁਸੀਂ ਬਣੇ ਰਹਿਣਾ ਵੀਡੀਓ ਦੇ ਵਿੱਚ, ਜੇ ਵੀਡੀਓ ਲੰਬੀ ਹੋ ਗਈ ਅਸੀਂ ਪਾਰਟ ਦੇ ਵਿੱਚ ਕਨਵਰਟ ਕਰ ਦਾਂਗੇ, 1 ਪਾਰਟ 2 ਪਾਰਟ, ਤੁਸੀਂ ਸਾਰੇ ਪਾਰਟ ਜ਼ਰੂਰ ਦੇਖਣਾ ਵੀਡੀਓ, ਤੁਹਾਨੂੰ ਪੂਰਾ ਸੈਟਅਪ ਪਤਾ ਲੱਗੂ ਸਟੂਡੀਓ ਦਾ ਅਸੀਂ ਕਿੱਦਾਂ ਤਿਆਰ ਕੀਤਾ। ਓਕੇ ਗਾਈਸ, ਤਾਂ ਬਣੇ ਰਹੀਓ ਤੁਸੀਂ ਵੀਡੀਓ ਦੇ ਵਿੱਚ, ਥੈਂਕ ਯੂ। ਸੋ ਗਾਈਸ, ਤਾਂ ਅਸੀਂ ਇੱਕ ਇਹ ਸਿੰਪੈਕਸ ਦੀ BG4 ਬੈਕਗਰਾਊਂਡ ਸਿਸਟਮ ਪਰਚੇਜ਼ ਕੀਤਾ ਸੀ, ਤਾਂ ਇਹਦੀ ਵੀ ਹੁਣ ਤੁਹਾਨੂੰ ਅਨਬੋਕਸਿੰਗ ਕਰਕੇ ਦਿਖਾਵਾਂਗੇ। ਤਾਂ ਇੱਕ ਇਹਦੇ ਨਾਲ ਇੱਕ ਕਰੋਮਾ ਕੀ ਅਸੀਂ ਲਈ ਗ੍ਰੀਨ ਵਾਲੀ, ਤੁਹਾਨੂੰ ਇਹ ਵੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਤਾਂ ਪਹਿਲੇ ਇਹਦੀ ਅਨਬੋਕਸਿੰਗ ਕਰੀਏ। ਇਹਦੇ ਨਾਲ ਸਾਨੂੰ ਬੋਕਸ ਦੇ ਅੰਦਰ ਨਾ ਇੱਕ ਮਤਲਬ ਕਿੱਟ ਦੇ ਵਿੱਚ ਆਉਂਦਾ ਵਾ ਸਟੈਂਡ, ਪੂਰਾ ਸਿਸਟਮ। ਆ ਤੁਸੀਂ ਦੇਖ ਸਕਦੇ ਹੋ ਕੈਰੀ ਬੈਗ ਕਿੰਨਾ ਵਧੀਆ ਵਾ, ਮਤਲਬ ਆ ਤੁਸੀਂ ਦੇਖ ਸਕਦੇ ਹੋ ਇੱਦਾਂ ਦੇ ਤੁਹਾਨੂੰ ਕੈਰੀ ਬੈਗ 'ਚ ਮਿਲੂਗਾ ਇਹ ਸਟੈਂਡ, ਬਹੁਤ ਵਧੀਆ ਵਾ। ਕੈਰੀ ਬੈਗ ਵੀ ਵਧੀਆ ਦੇਖ ਸਕਦੇ ਹੋ ਤੁਸੀਂ। ਤਾਂ ਤੁਹਾਨੂੰ ਹੁਣ ਕੈਰੀ ਬੈਗ 'ਚੋਂ ਬਾਹਰ ਕੱਢ ਕੇ ਦਿਖਾ ਦਈਏ। ਦੇਖ ਸਕਦੇ ਇਹਦੇ ਵਿੱਚ 3 ਰੋਡ ਆ, ਇਹਦੇ ਵਿੱਚ 3 ਰੋਡ ਆ, ਓਪਨ ਕਰ ਲੈਂਦੇ ਨੇ ਜੀ। ਚਲੋ ਪਹਿਲੇ ਓਪਨ ਬਾਅਦ 'ਚ ਕਰਦੇ, ਪਹਿਲੇ ਤੁਹਾਨੂੰ ਦਿਖਾ ਦਈਏ ਪੂਰਾ ਸਿਸਟਮ। ਤਾਂ ਇੱਕ ਆਹ ਸਟੈਂਡ ਟ੍ਰਾਈਪੋਡ ਆ ਗਿਆ ਜੀ ਸਟੈਂਡ, ਇੱਕ ਹੋਰ ਸਟੈਂਡ ਆ ਇੱਦਾਂ ਦਾ ਸੇਮ, ਤੁਸੀਂ ਦੇਖ ਸਕਦੇ ਹੋ ਇਹ ਦੋ ਸਟੈਂਡ ਆ ਗਏ ਇਹਦੇ ਵਿੱਚ। ਤਾਂ ਤੁਹਾਨੂੰ ਹੁਣ ਓਪਨ ਕਰਕੇ ਦਿਖਾਉਂਦੇ। ਸੋ ਗਾਈਸ, ਤੁਸੀਂ ਦੇਖ ਸਕਦੇ ਹੋ ਅਸੀਂ ਅਨਬੋਕਸਿੰਗ ਕਰਤੀ ਆ ਪੂਰੀ ਦੀ। ਤਾਂ ਇਹਦੇ ਵਿੱਚ 3 ਰੋਡਸ ਨਿਕਲੀ ਆ ਵਾ, 3 ਰੋਡਸ, ਤਾਂ 2 ਸਟੈਂਡ ਮਤਲਬ ਨੋਰਮਲੀ ਸਟੈਂਡ ਸੀਗੇ ਆਹ ਸਿੰਪੈਕਸ ਦੇ, ਜਿਹੜੇ ਤੁਹਾਨੂੰ ਪਹਿਲੇ ਅਨਬੋਕਸਿੰਗ ਕਰਕੇ ਦਿਖਾਏ। ਤਾਂ ਇਹਦਾ ਸਾਨੂੰ ਪ੍ਰਾਈਜ਼ ਪੈ ਗਿਆ ਲਗਭਗ 1600 ਪੈ ਗਿਆ ਪ੍ਰਾਈਜ਼। ਤਾਂ ਹੈਗੇ ਸੇਮ ਹੀ ਆ, ਤੁਸੀਂ ਦੇਖੋ 500 ਰੁਪਏ ਦਾ ਸਾਨੂੰ ਇੱਕ ਸਟੈਂਡ ਪਿਆ, ਹੈ ਨਾ। ਤਾਂ ਮਤਲਬ ਇਹਦੇ 600 ਰੁਪਏ ਲੱਗੇ ਵੱਧ, ਤਾਂ ਬਾਕੀ ਸਹੀ ਆ ਵੈਸੇ ਵੀ, ਉੱਦਾਂ ਵੀ ਇਹ ਮਿਲਦੇ ਨਹੀਂ ਕਿਤੋਂ। ਦੇਖੋ ਵਧੀਆ, ਤੁਹਾਨੂੰ ਹੁਣ ਸਿਸਟਮ ਪੂਰਾ ਕਰਕੇ ਦਿਖਾਉਂਦੇ, ਇਹਦੇ ਉੱਤੇ ਬੈਕਗਰਾਊਂਡ ਲਗਾ ਕੇ ਦਿਖਾਉਂਦੇ ਨਾਲੇ। ਚਲੋ ਹੁਣ ਦਿਖਾਉਂਦੇ ਲਾ ਕੇ। ਤੁਸੀਂ ਦੇਖ ਸਕਦੇ ਹੋ ਅਸੀਂ ਪੂਰਾ ਰੂਮ ਖਾਲੀ ਕਰ ਚੁੱਕੇ ਹਾਂ। ਤਾਂ ਇੱਥੇ ਹੁਣ ਅਸੀਂ ਆਪਣਾ ਸਟੂਡੀਓ ਸੈਟਅਪ ਕਰਨਾ ਵਾ।
ਤਾਂ ਇੱਥੇ ਬੈੱਡ ਲੱਗਾ ਸੀ, ਤੁਹਾਨੂੰ ਦਿਖਾਉਂਦੇ ਬਾਹਰ ਲੈ ਜਾ ਚੁੱਕਿਆ, ਦੇਖੋ ਬਾਹਰ ਰੱਖਤਾ ਸੀ। ਤਾਂ ਬਾਕੀ ਉੱਥੇ ਤੁਹਾਨੂੰ ਪੂਰਾ ਸਟੂਡੀਓ ਦਾ ਜਗਾੜਮੈਂਟ ਕਰਕੇ ਦੱਸਦੇ। ਹੁਣ ਟਾਈਮ ਹੋ ਚੁੱਕਾ 11:08 ਹੋ ਚੁੱਕੇ ਆ, ਤਾਂ ਬਾਕੀ ਪੂਰਾ ਸਟੂਡੀਓ ਅੱਜ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਅਤੇ ਚਲੋ ਅੱਗੇ ਸਟੂਡੀਓ ਹੁਣ ਸਿੱਧੇ ਦਿਖਾਉਂਦੇ ਤੁਹਾਨੂੰ ਰੈਡੀ ਕਰਕੇ। ਸਟੂਡੀਓ ਭਾਅ ਜੀ ਦਾ ਸੈਟਅਪ ਕਰ ਚੁੱਕੇ ਆ, ਆ ਦੇਖ ਸਕਦੇ ਹੋ ਭਾਅ ਜੀ ਕਿੱਦਾਂ ਲੱਗ ਰਿਹਾ ਸਟੂਡੀਓ ਤੁਹਾਨੂੰ? ਸਟੂਡੀਓ ਮੈਨੂੰ ਠੀਕ ਲੱਗ ਰਿਹਾ। ਤਾਂ ਲਾਈਟਿੰਗ ਕਿੱਦਾਂ ਦੀ? ਹਲੇ ਲਾਈਟਿੰਗ ਇੱਕ ਹੀ ਲਾਈ, ਹਲੇ ਹੋਰ ਲਾਉਣੀ ਆ ਭਾਅ ਜੀ ਨੇ। ਤਾਂ ਹਲੇ ਟੈਸਟਿੰਗ ਲਈ ਇੱਕ ਹੀ ਲਿਆਉਂਦੀ ਸੀ, ਆ ਦੇਖੋ ਓਕਟਾ ਲਿਆਉਂਦੀ ਸੀ, ਇੱਕ ਹੀ ਲਾਈਟ ਲਿਆਉਂਦੀ ਸੀ 150 ਵਾਟ ਦੀ। ਤਾਂ ਹੋਰ ਹਲੇ ਲਾਈਟਿੰਗ ਕਰਨੀ ਭਾਅ ਜੀ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵਧੀਆ ਲੱਗ ਰਿਹਾ ਵਾ। ਤਾਂ ਬਾਕੀ ਤੁਹਾਨੂੰ ਹੋਰ ਜਦੋਂ ਬਣੂਗਾ ਨਾ ਵਧੀਆ ਤਰੀਕੇ ਨਾਲ, ਉਦੋਂ ਵੀ ਵੀਡੀਓ ਛੋਟੀ ਜਿਹੀ ਨਾ ਕਲਿੱਪ ਪਾਵਾਂਗੇ ਬਣਾ ਕੇ, ਤਾਂ ਬਾਕੀ ਤੁਸੀਂ ਦੇਖ ਸਕਦੇ ਹੋ। ਸੋ ਗਾਈਸ, ਤੁਸੀਂ ਦੇਖ ਸਕਦੇ ਹੋ ਸਾਡੀ ਓਕਟਾ ਲੱਗੀ ਹੈ ਸਟੈਂਡ ਦੇ ਉੱਤੇ। ਤਾਂ ਆਪਣਾ ਪੂਰਾ ਸਟੂਡੀਓ ਰੈਡੀ ਹੋ ਚੁੱਕਾ। ਤਾਂ ਤੁਹਾਨੂੰ ਦਿਖਾਉਂਦੇ ਆ ਦੇਖੋ, ਆਪਣਾ ਪਿੱਛੇ ਅਸੀਂ ਬਲੈਕ ਬੋਰਡ ਲਗਾ ਦਿੱਤਾ, ਤਾਂ ਅੱਗੇ ਸਟੱਡੀ ਟੇਬਲ ਰੱਖਤਾ, ਮਤਲਬ ਅਸੀਂ ਬੈਠ ਕੇ ਵੀਡੀਓ ਬਣਾ ਸਕਦੇ ਸਾਡੇ ਸਰ। ਤਾਂ ਸਾਈਡ 'ਤੇ ਅਸੀਂ ਬੈਕਗਰਾਊਂਡ ਆਪਣੀ ਸਿਸਟਮ ਰੱਖਤਾ ਹੈ ਨਾ, ਤਾਂ ਜਦੋਂ ਵੀ ਜਿੱਧਰ ਵੀ ਅਸੀਂ ਵੀਡੀਓ ਬਣਾਉਣੀ ਬਣਾ ਸਕਦੇ ਹਾਂ, ਅੱਗੇ ਵੀ ਰੱਖ ਸਕਦੇ ਹਾਂ ਨਾ ਟੇਬਲ ਦੇ ਪਿੱਛੇ ਵੀ ਚੱਕ ਕੇ। ਅਤੇ ਸਾਡਾ ਪੂਰਾ ਸਿਸਟਮ ਰੈਡੀ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਸਿਸਟਮ। ਤਾਂ ਆਹ ਤੁਸੀਂ ਦੇਖ ਸਕਦੇ ਹੋ ਸਿਸਟਮ ਬਹੁਤ ਵਧੀਆ ਲੱਗ ਰਿਹਾ ਰੈਡੀ ਹੋਇਆ ਦਾ। ਤਾਂ ਤੁਹਾਨੂੰ ਕਿੱਦਾਂ ਦਾ ਲੱਗਾ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਵੀਡੀਓ ਬਹੁਤ ਲੰਬੀ ਹੋ ਚੁੱਕੀ ਆ, ਅਸੀਂ ਵੀਡੀਓ ਲੰਬੀ ਨਾ ਕਰਦੇ ਹੋਏ ਤਾਂ ਹੁਣ ਚੱਲਦੇ ਹੈਗੇ। ਸੋ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਜਿਨ੍ਹਾਂ ਨੂੰ ਵਧੀਆ ਲੱਗਿਆ। ਥੈਂਕ ਯੂ ਗਾਇਸ ਇੱਥੇ ਤੱਕ ਵੀਡੀਓ ਦੇਖਣ ਲਈ। ਨੈਕਸਟ ਵੀਡੀਓ 'ਚ ਮਿਲਦੇ ਆ। ਓਕੇ ਗਾਇਸ, ਬਾਏ ਬਾਏ।